ਕੈਨੇਡਾ ਵਿੱਚ ਟਰੱਕ ਚਲਾਉਣ ਦਾ ਸੁਪਨਾ ਹੋਵੇਗਾ ਸੱਚ। ਕੈਨੇਡਾ ਦੇ ਖੁੱਲ੍ਹੇ ਲੰਮੇ ਰੂਟਾਂ ਤੇ ਟਰੱਕ ਡਰਾਈਵਿੰਗ ਕਰਨਾ ਅਤੇ 3 ਤੋਂ 4 ਲੱਖ ਰੁਪਏ ਪ੍ਰਤੀ ਮਹੀਨਾ ਕਮਾਉਣਾ ਹਰ ਕਿਸੇ ਦੇ ਹਿੱਸੇ ਨਹੀਂ ਆਇਆ। ਪਰ ਐਕਮੇ ਵੀਜ਼ਾ ਸੋਲਿਊਸ਼ਨਸ ਨੇ ਪਿਛਲੇ ਲੰਮੇ ਸਮੇਂ ਤੋਂ ਸੈਂਕੜੇ ਹੀ ਕੈਂਡੀਡੇਟਸ ਨੂੰ ਟਰੱਕ ਡਰਾਈਵਿੰਗ ਦੇ ਐਕਸਪੀਰੀਅੰਸ ਤੇ ਕੈਨੇਡਾ ਦਾ ਵਰਕ ਪਰਮਿਟ ਲੈ ਕੇ ਦਿੱਤਾ ਹੈ। ਜੇਕਰ ਤੁਹਾਡੇ ਕੋਲ ਵੀ 2 ਸਾਲ ਤੱਕ ਦਾ ਆਊਟਸਾਈਡ ਇੰਡੀਆ ਟਰੱਕ ਡਰਾਈਵਿੰਗ ਐਕਸਪੀਰੀਅੰਸ ਹੈ, ਤੁਸੀਂ 12ਵੀਂ ਪਾਸ ਹੋ ਅਤੇ ਆਇਲਸ ਵਿੱਚ 5 ਬੈਂਡ ਲੈ ਸਕਦੇ ਹੋ, ਤਾਂ ਅੱਜ ਹੀ ਐਕਮੇ ਵੀਜ਼ਾ ਸੋਲਿਊਸ਼ਨਸ ਨਾਲ ਹੇਠ ਦਿੱਤੇ ਨੰਬਰਾਂ ਤੇ ਸੰਪਰਕ ਕਰੋ।